السلام علیکم دوستو، کی حال چال ہے جناب؟ ٹھیک ٹھاک ہو؟ صحتاں طبیعتاں جو جا نے ویر جی، کبوتر وہاں گا، کبوتر تسلی نال ویکھنے نے، ٹھیک ہے؟ ایک منٹ مینوں اکھ وہاں لینا دے، پہلے پہلے نا مکمل اکھ دا کھول نارے دیسی کبوتر ہے، ناسی والے جو دیسی کبوتر نہیں، ناسی والے اے مادی، ٹھیک ہے؟ کبوتر دیکھتے جائیو، کلا جوڑا اگر کسے لینا ہویا بھائی، کلا جوڑا دیاں گا 15,000 روپے دا، ٹھیک ہے؟ میں 4 جوڑے لگانے ہیں، 4 جوڑے اے نظر ماریو کبوتر ذرا کہ نا جسامت بھی چیک کریو، ٹھیک ہے؟ اے نظر مارو، اپنی گھر کی ایک مادی بھی دیاں گے تمہیں، اڈی ڈائی شام تک وہ جوڑا جسم لانا ہے، جی رزلٹ نہ دین پھر کہنا اے ویکو بھائی جی مادی زیری دی پٹھی، ہاں اے ویکو ماشاء اللہ جناب زیری دی پٹھی بھی پکڑ لی ہے، کیونکہ ہوں ڈانے ہے کون، فائدہ کون، کسی نے دیو کچھ چار بچے لوان گا کچھ، اے ویکو ماشاء اللہ جی اے جوڑا نمبر 1 بھائی، لو ہاں جناب کیڑی بلڈ لائن ہے، یہ میاں صاحب والی بلڈ لائن ہے جناب، نال دیسی سیالکوٹیاں کبوتروں کا دونوں کے اٹیچ ہے، اے کبوتر اے مادی ہے، ٹھیک ہے؟ پرواز دے بادشاہ نے بھائی، اے پلا دیکھو ماشاء اللہ پرواز دے بادشاہ کبوتر نے، یہ میں اج گھر والے کبوتروں میں کبوتر کڈے نے، تو تمہیں پتا کہ شکاری دن پورا دن کبوتروں میں گزرتا ہے، تو نارمل کبوتر نہیں روکے، رزلٹ کوئی نہیں لے کسی کا بھی، میں کہوں نظر مار کھڈے کس طرح ہونا اندر، وہ دیکھے نا سارے کول کھڈے جگہ کو نہیں میں بکھا اینڈ تک جوڑے دیکھو ماشاء اللہ جناب، اے نظر مارو، یہ اسی خود کبوتر والے ڈاندے رہے ہوں، ٹھیک ہے؟ وہ جوڑے والا کبوتر سی وہ بڑا اچھا رزلٹ رہا، یہ اس کبوتر کا مادی وہی مر گئی، وہ نو مادی ہے، یہ مادی اڈی ہے بہت اچھی اڈی ہے ماشاء اللہ، یہ جڑا نمان خان نہیں سی منگتا، یہ دیکھو ماشاء اللہ 2 جوڑے ہو گئے جناب، یہ جناب دانی والی زیری مادی، پچھلے سال کی کنگ سی نا، پچھلے سال کی کنگ سی، وہی پٹھی ہے، یہ ذرا کدھر دیکھو آرام آرام، بہت ہی زوم ہو گئی، یہ ویکو ماشاء اللہ جناب، یہ مادی رنگ لگے ہے ساڈا، اڈی اڈائی مادی، ٹھیک ہے؟ یہ پرانی چھت اڈی ہے، اس چھت نہیں جی چھت میں ہوں موسن بھائی نے دیتی ہے، وہ چھت نہیں اڈی، پرانی چھت ہے اڈی، بڑے اچھے بچے پائے، بچوں رزلٹ بھی دیتا ہے، اتنا وایا کون سی نا، اتنا وایا کون سا، واپس ٹر جانے سن، وہ خاریاں دے بندے کھڑے سن جڑا اگلا کبوتر لے گئے، انہاں نے لالے ری لے کے ادھر تے خاریاں دے سن، دو ڈنگیاں والی سائیڈ، ڈنگیاں والی سائیڈ دے، ٹھیک ہے جی، 3 تے 3 6 پیس ہو گئے جناب، 3 جوڑے ہو گئے، اے چوتھا جوڑا ہے بھائی، یہ دے ماں پیو ساڈے کو موجود ہیں، بہت اچھا رزلٹ ہے ماشاءاللہ جناب، ٹھیک ہے؟ اس پٹھی دا اے نظر مارو، تھانوں میں گھر والے جوڑے بھی وکھاندا، انہاں چوں جوڑے ہور کوئی نہیں کڈنے، ایک جوڑا میرا دل ہور کڈ لینے ہاں، وہ جڑا نواں لایا پرانے پہ جوڑے انڈے دیتے دے چھڈو، جنہاں دے انڈے نے باقی انہاں دے انڈے کون نہ کسے دے بھی، اے لگے ہی کون سی مشک ہے، اے لگے نا وہ انڈے دسن، ٹھیک ہے جی، انہاں دا بھی تانوں میں شو کرواندا، 4 جوڑے نے بھائی، ٹھیک ہے، 6,000 تو جوڑا ہے 24,000 روپے دے، ٹھیک ہے، 24,000 روپے دے 4 جوڑے نے، اگر کسے بھائی نوں سمجھ آندے ہوئے نہیں تے اسی بھائی واپس رکھ لواں گے، اس تو کٹ 1 روپیہ نہیں دینا بھائی، 4 جوڑے کلا جوڑا اگر کسی لینا ہوئے ایک مادی تو نار 15,000 روپے دے، ٹھیک ہے، جس بھائی نو سمجھ جاندے ہوئے میرے نال رابطہ کر لو، اجازت دیو، دعاواں یاد رکھے، ہو سکے وہ بھی تمہیں شکر وکھائی دیجیے شوق، یہ جڑے ہوں کھاری کبوتر لے کے آئے ہیں بارش میں، یہ بھی ویڈیو لگا، ٹھیک ہے، یہ افتخار بھائی دن کبوتر پہ، یہ نیلا کبوتر جوڑا بھی سٹنا بچ ہے،
ਇਹ ਜਿਹੜੇ ਅਗਲੇ ਦਿਨ ਲਗਾਏ ਸਨ ਨਾ ਮੈਂ 20 ਜੋੜੇ, ਇਹ ਉਹਨਾਂ ਵਿੱਚੋਂ ਹੈ ਸਖਾਰ ਬਾਈ ਦੇ ਕਬੂਤਰ ਪਏ ਨੇ। ਇਹ ਵੇਖੋ ਮਾਸ਼ਾਅੱਲਾ, ਇਹ ਬਾਕੀ ਟੈਡੀ ਬ੍ਰਾਂਡ ਪਏ ਆ, ਉਹ ਚੱਪੜਾ ਜੋੜਾ ਪਿਆ ਮੇਰਾ ਲੱਗਿਆ ਲਗਾਇਆ, ਉਹ ਵੀਡੀਓ ਲਗਾਈ ਸੀ ਇੱਕ ਭਾਈ ਨਾਲ, ਸੌਦਾ ਹੋਇਆ ਫਿਰ ਉਹਨੇ ਕੋ ਨਾ ਲਿਆ, ਇਹ ਲੱਗਿਆ ਲਗਾਇਆ ਚੱਪੜਾ ਜੋੜਾ, ਬੜਾ ਅੱਛਾ ਜੋੜਾ ਵੀ। ਬਾਕੀ ਇਹ ਜਾਦ ਭਾਈ ਵਾਲੇ ਕੁਝ ਪੱਠੀਆਂ ਪੱਠੇ ਮੈਂ ਸੇਲ ਕਰ ਛੱਡੇ ਸਨ, ਕੁਝ ਆ ਰੋਕੇ ਨੇ। ਇਹ ਵੇਖੋ ਇਹ ਚੱਪੜਾ ਜੋੜਾ ਲੱਗਿਆ ਲਗਾਇਆ, ਬਾਕੀ ਇਹ ਪੱਠੀ ਵੀ ਉੱਡੀ ਉਡਾਈ ਪੱਠੀ ਹੈ ਮਾਸ਼ਾਅੱਲਾ, ਕਿਉਂਕਿ ਭਾਈ ਬਾਰਿਸ਼ ਹੋਈ ਹੈ। ਤੁਹਾਨੂੰ ਮੈਂ ਹੁਣ ਸੱਚੀ ਗੱਲ ਦੱਸਾਂ, ਜਿਸ ਵਜ੍ਹਾ ਤੋਂ ਇਹ ਦੇਖੋ ਇਹ ਨਿੱਕੇ ਲੱਗੇ, ਜਿਸ ਵਜ੍ਹਾ ਤੋਂ ਜੋੜੇ ਥੋੜ੍ਹੇ ਹੌਲੇ ਕਰਨ ਲੱਗੇ ਆ। ਉੱਪਰਲਾ ਕਮਰਾ ਚੋ ਗਿਆ ਵਾ, ਸੈਟਅਪ ਨਵਾਂ ਬਣਾਇਆ ਸੀ, ਲੇਕਿਨ ਤੁਸੀਂ ਅੰਦਾਜ਼ਾ ਕਿ ਇਹ ਕੰਮ ਕਰੇਗਾ, ਕਿਉਂਕਿ ਜੋੜੇ ਹੁਣ ਮੇਰੇ ਕੋਲ ਇੱਧਰ ਵੀ ਪਏ ਨੇ ਅਤੇ ਉੱਧਰ ਵੀ ਪਏ ਨੇ ਉਸ ਖਾਨੇ 'ਚ। ਲਿਆਓ ਜੀ, ਬਸ ਖੋਲੋ ਨੇ, ਬਾਹਰ ਕੱਢੋ ਨੇ। ਇਹ ਦੇਖੋ ਜੀ ਮਾਸ਼ਾਅੱਲਾ, ਇਹ ਬੱਚਾ ਰੈਡੀ ਹੋਇਆ ਮਾਸ਼ਾਅੱਲਾ। ਇਹ ਜੇ ਸਲੇਟੀ ਦੀ ਪੱਠੀ ਮਾਸ਼ਾਅੱਲਾ ਜਨਾਬ, ਇਹ ਜਿਹੜੇ ਸਲੇਟੇ ਫਿਰੋਜ਼ਪੁਰੀ ਜੋੜੇ ਦੇ ਜਿਹੜਾ ਉਸਦੀ ਪੱਠੀ, ਇੱਕ ਐਸਾ ਦੋ ਪੱਠੀਆਂ ਹੜੇ ਇੱਕ ਲਾਈਆਂ ਨੇ, ਇੱਕ ਉੱਧਰ ਪਰਲੇ ਖੁੱਡੇ 'ਚ ਹੈ, ਇੱਕ ਹੈ ਇਹ ਬਾਂਕੇ ਦੀ, ਇਹ ਬਾਂਕੇ ਦੀ ਹੈ ਨਾ, ਇਹ ਵੀ ਉਹ ਵੀ ਬਾਂਕੇ ਦੀ ਪੱਠੀ ਹੈ, ਇਹ ਵੀ ਬਾਂਕੇ ਦੀ ਪੱਠੀ ਸਾਨੂੰ ਇੱਕ ਲਾਈ, ਜਿਸ ਜੋੜੇ ਦਾ 25,000 ਰੁਪਈਆ ਵਾਲੀ ਨੇ ਅਸੀਂ ਕਿਹਾ। ਇਹ ਗੋਲਡਨ ਪੱਠੀ ਉਹਦੀ ਵਾਲੀ ਹੈ, ਇਹ ਗੋਲਡਨ ਜੋੜੇ ਦੀ ਪੱਠੀ ਸਖਾਲੀ ਜੀ, ਇਹਦੇ ਵੀ ਭੈਣ ਭਰਾ ਮੈਂ ਕੱਲ੍ਹ ਦੁਬਾਰ ਭਾਈ ਨੂੰ ਦਿੱਤੇ ਨੇ, ਮੋਤੀਆਂ ਵਾਲੇ ਦਾ ਭਰਾ ਦਿੱਤਾ, ਇੱਕੋ ਮੋਤੀਆਂ ਵਾਲੀ ਦੀ ਭੈਣ ਮੇਰੇ ਕੋਲ ਹੈ, ਇੱਕੋ ਭਰਾ ਮੇਰੇ ਕੋਲ ਹੈ, ਉਹਦਾ ਭੈਣ ਭਰਾ ਵੀ ਦਿੱਤਾ, ਆਪਣੇ ਬੱਚੇ ਰੈਡੀ ਹੋਏ ਨੇ। ਠੀਕ ਹੈ ਜੀ, ਇਹ ਵੀ ਉਸੇ ਦੀ ਹੈ ਬਾਂਕੇ ਦੀ ਪੱਠੀ ਮਾਸ਼ਾਅੱਲਾ ਜਨਾਬ, ਇਹ ਬਾਂਕੇ ਦੀ ਪੱਠੀ ਮਾਸ਼ਾਅੱਲਾ ਜੀ, ਇਹ ਮੇਰੇ ਘਰ ਵਾਲੇ ਕਿੰਗ ਮਾਦੀ, ਕਿੰਗ ਮਾਦੀ, ਇਹ ਤਈਆ ਭਾਈ ਵਾਲਾ ਜੋੜੇ ਦਾ ਬੱਚਾ ਮਾਸ਼ਾਅੱਲਾ ਜੀ, ਹੈਂ ਉਹ ਜਿਹੜੀ ਮਾਦੀ ਦਾ ਕਿੱਧਰ ਗਈ, ਇਹ ਮੇਰਾ ਇਹ ਹੀ ਹੈ ਸਿਆਲਕੋਟੀ ਪੁਰਾਣਾ ਸਾਹ ਜੀ, 7 ਸਾਲ ਹੋ ਗਏ ਨੇ ਇਸ ਕਬੂਤਰ ਨੂੰ ਖੋਲ ਲੈ, 7 ਸਾਲ ਹੋ ਗਏ ਨੇ ਦਾਨੀ ਇਸ ਜੋੜੇ ਪੂਰੇ ਨੂੰ। ਇਹ ਨਾਰੇ ਅਤੇ ਇਹਦੀ ਮਾਦੀ ਕਿੱਧਰ ਗਈ ਹੈ ਜਨਾਬ, ਇਹ ਮਾਦੀ ਹੈ, ਇਹ ਉਸ ਟਾਈਮ ਮੈਂ ਆਨਲਾਈਨ ਮੈਂ ਕੰਮ ਸ਼ੁਰੂ ਨਹੀਂ ਸੀ ਕੀਤਾ, ਉਸ ਤੋਂ ਪਹਿਲੇ ਦੀ ਹੈ। ਠੀਕ ਹੈ ਜੀ, ਇਹ ਵੇਖੋ ਮਾਸ਼ਾਅੱਲਾ, ਬੜੇ ਬੜੇ ਅੱਛੇ ਕਬੂਤਰ ਨੇ, ਜ਼ੀਰਾ ਟੈਡੀ ਕਬੂਤਰ ਹੈ ਵੀ ਅਲੀ ਦੇ ਘਰ ਦੇ ਅਸੀਂ ਰੋਕੇ ਆ ਉਹਦੇ ਨਾਲ। ਇਹ ਜਨਾਬ ਲਾਖਾ ਬੱਚਾ ਮਾਸ਼ਾਅੱਲਾ ਜੀ, ਇਹ ਲਾਖੇ ਦਾ ਹੀ, ਵੱਡੇ ਲਾਖੇ ਦਾ ਨਹੀਂ ਦੂਜੇ ਦਾ। ਇਹ ਜੇ ਜਨਾਬ ਸਾਡਾ ਬਾਦੀ ਚੁੱਡਿਆ ਕਬੂਤਰ, ਉਹ ਮਾਦੀ, ਉਸ ਤੋਂ ਬਾਅਦ ਇਹ ਕਬੂਤਰ ਜਨਾਬ, ਇਹ ਆਵਾ ਟੈਮ ਕਬੂਤਰ, ਇਹ ਲੱਖ ਆ ਜਨਾਬ, ਇਹ ਜੋੜਾ ਬਹੁਤ ਹੀ ਹਾਈ ਕੁਆਲਿਟੀ ਦਾ ਜੋੜਾ ਹੈ। ਇਹ ਵੇਖੋ ਮਾਸ਼ਾਅੱਲਾ, ਇਹ ਸੱਤ ਬਾਈ ਨੂੰ ਮੈਂ ਆਪਣੇ ਘਰੋਂ ਹੀ ਦਿੱਤਾ ਸੀ ਅਤੇ ਫਿਰ ਮੈਂ ਵਿੱਚੋਂ ਰੱਖ ਲਿਆ ਸੀ, ਹੁਣ ਅੰਡੇ ਦਿੱਤੇ ਨੇ, ਲਿਆ ਹੋਇਆ ਜੋੜਾ ਵਿਖਾ, ਹਾਂ ਅੰਡੇ ਫਿਰ ਲਵਾਂਗੇ, ਨਾ ਹੋਇਆ ਤਾਂ ਇਹ ਪੈਰਾਮੋਜ਼ ਵਾਲੀ ਨਾਲ ਉਹ ਗੁਜਰ ਵਾਲੀ ਮਾਦੀ ਲੱਗੀ ਹੈ ਨਾ, ਜੇਲਮ ਵਾਲੀ ਨਹੀਂ, ਇਹ ਪੈਰਾਮੋਜ਼ ਕਬੂਤਰ ਗੁਜਰ ਵਾਲਾ, ਇਹ ਜਿਹੜਾ ਤੋਹਫਾ ਆਉਂਦੇ ਆ ਵੈ ਵਾਪਸ ਕਰਨਾ, ਜਿਹੜਾ ਉਹਨਾਂ ਦੇ ਘਰ ਵਾਲੀ ਪੱਠੀ ਲੱਗੀ ਜਾਂਦੀ, ਇਹ ਪੱਠੀ ਲੱਗੀ ਜਾਂਦੀ ਹੈ, ਅਲੀ ਵਾਲਾ ਪੱਠਾ ਉੱਧਰ ਹੀ ਪਏ ਆ, ਅਲੀ ਵਾਲਾ ਪੱਠਾ ਉੱਧਰ ਹੀ ਪਏ ਹੈ ਨੀ, ਇੱਕੋ ਬੱਚਾ ਅੰਦਰ, ਹੋਰ ਵੀ ਬੱਚੇ ਕਾਫੀ ਰੈਡੀ ਹੋਏ, ਬੱਚੇ ਕੋ ਨਾ ਕੱਢਦੇ, ਸਿਰਫ ਇਹ ਜਗ੍ਹਾ ਘੱਟ ਹੋਣ ਦੀ ਵਜ੍ਹਾ, ਇਹ ਚਨਿਓਟ ਵਾਲੀ ਮਾਦੀ ਇੱਕ ਰੋਕੀ ਸੀ ਫੇਟੇ ਵਾਲੀ, ਉਹਦੇ ਨਾਲ ਉਹ ਕਬੂਤਰ ਲੱਗੇ ਆ। ਇਹ ਵੇਖੋ ਮਾਸ਼ਾਅੱਲਾ, ਇਹ ਜੇ 8,000 ਦਾ ਕਬੂਤਰ ਆਇਆ, ਇਹ ਪੱਠਾ ਮੈਂ ਉਸ ਟਾਈਮ ਲਿਆ ਸੀ, ਹੁਣ ਦੱਸੀ ਪਈ ਹੈ 50,000 ਤੋਂ ਨਹੀਂ ਦਿੰਦੇ। ਨੇਵਲਾ ਕਿੱਧਰ ਗਿਆ, ਇਹ ਦੇਖੋ ਮਾਸ਼ਾਅੱਲਾ ਵੀ ਟੈਡੀ ਦਾ ਬੱਚਾ, ਦੋ ਵੱਡੇ ਜਿਹੜੇ ਉਹਨਾਂ ਦੇ ਹੋਰ ਬੱਚੇ ਰੈਡੀ ਹੋਣ ਲੱਗੇ ਨੇ, ਇਹ ਬੱਚਾ ਮਾਸ਼ਾਅੱਲਾ ਘਰ ਦਾ ਰੈਡੀ ਹੋਇਆ। ਇਹ ਵੇਖੋ ਇਹ ਟੈਡੀ ਕਬੂਤਰ, ਹਾਂ ਉਸ ਲਾਖੀ ਦਾ, ਇਹ ਵੇਖੋ ਮਾਸ਼ਾਅੱਲਾ, ਇਹ ਜੋੜੇ ਨੇ ਵੀਰ ਜੀ, ਇਹ ਦੇਖੋ ਹੁਣ ਇਤਨੇ ਨਿੱਕੇ ਜਿਹੇ ਖੁੱਡੇ ਵਿੱਚ ਇਤਨੇ ਸਨ, ਜਿਸ ਵਜ੍ਹਾ ਤੋਂ ਕੱਢੇ ਨੇ, ਕੋਈ ਭਾਈ ਇਹ ਨਾ ਸਮਝਿਆ ਕਿ ਪਤਾ ਨਹੀਂ ਉਹ ਉਹਨਾਂ ਨੇ ਰਿਜ਼ਲਟ ਨਹੀਂ ਦਿੱਤਾ ਜਾਂ ਬੇਕਾਰ ਸਨ ਤਾਂ ਅਗਲਿਆਂ ਨੇ ਕੱਢੇ ਨੇ, ਫਿਰ ਜੀ ਉਹ ਕੰਮ ਕੋਈ ਨਹੀਂ। ਇਹ ਕਬੂਤਰ ਹੈ ਭਾਈ, ਇਹ ਮੈਂ ਕੱਲ੍ਹ ਵੀਡੀਓ ਦੇਖਣ ਲੱਗਿਆ ਸਾਂ, ਲਾਹੌਰ ਦੀ ਵੀਡੀਓ ਲਗਾਈ ਸੀ ਅਮਜਦ ਭਾਈ ਨੇ, 50,000 ਰੁਪਈਆ ਉਸ ਬੰਦੇ ਨੇ ਮੀਆਂ ਨਜ਼ੀਰ ਵਾਲੇ ਕਬੂਤਰ ਦਾ ਮੰਗਿਆ ਸੀ, ਮੈਂ ਆਖਿਆ ਭਾਈ ਉਹਨੇ ਕੁਝ ਵੀ ਨਹੀਂ ਮੰਗਿਆ, ਉਸ ਬੰਦੇ ਨੇ ਕੋਈ ਪੈਸਾ ਨਹੀਂ ਮੰਗਿਆ, ਇਹ ਮੈਂ 1,00,000 ਰੁਪਏ 'ਚ ਵੀ ਇਹ ਕਬੂਤਰ ਨਹੀਂ ਦਿੰਦਾ,
ਇਹ ਕਬੂਤਰ ਮੈਂ ਲੱਖ ਰੁਪਏ 'ਚ ਨਹੀਂ ਦਿੰਦਾ, ਇਹਦੀ ਮਾਦੀ ਮੈਂ ਜੇਕਰ ਅੰਡਿਆਂ 'ਤੇ ਨਹੀਂ ਬੈਠੀ ਤਾਂ ਮੈਂ ਤੁਹਾਨੂੰ ਵਿਖਾਉਂਦਾ। ਇਹ ਮਾਦੀ, ਇਹ ਮਾਦੀ ਇਹਦੇ ਨਾਲ, ਇਹ ਵੀਰ ਜੀ ਦੇਖੋ ਕਬੂਤਰ ਇਹੋ ਜਿਹੇ ਕਬੂਤਰ ਅਸੀਂ 2-2 ਹਜ਼ਾਰ 1500-1500 ਕਈ ਵਾਰੀ 1000-1000 ਰੁਪਏ ਪਰ ਵੀ ਲਾਏ ਹੁੰਦੇ ਹਨ, ਲੇਕਿਨ ਕੱਲ੍ਹ ਇਹ ਕੀ ਜਿਨ੍ਹਾਂ ਨੇ ਰਿਜ਼ਲਟ ਦੇ ਦਿੱਤਾ ਹੁਣ ਇਹ ਬਾਂਕੇ ਦੀ ਪੱਠੀ ਮਾਸ਼ਾਅੱਲਾ ਜਨਾਬ। ਇਹ ਜ਼ੀਰਾ ਪੱਠਾ ਟੈਡੀ ਜਿਹੜਾ ਉਹਨਾਂ ਨੂੰ ਮੈਂ ਦਿੱਤੇ ਨੇ ਬੱਚੇ, ਕੱਲ੍ਹ ਉਹਨਾਂ ਇਹੋ ਜਿਹੇ ਬੱਚੇ ਬਣਦੇ ਨੇ ਅੱਲੀ ਵਾਲੇ, ਅੱਲੀ ਦੇ ਜਿਹੜੇ ਕਬੂਤਰ ਘਰੋਂ ਮੈਂ ਲਿਆਉਂਦਾ ਨਾ ਬੱਚੇ ਲਗਾਉਂਦਾ ਵਾਂ, ਪਿੱਛੇ ਗ੍ਰੀਨ ਕੱਪੜਾ ਲੱਗੇ ਆ, ਇਹ ਪੱਠਾ ਉਸਦੇ ਘਰ ਦਾ ਹੀ, ਮੈਂ ਤੁਹਾਨੂੰ ਉਸਦੇ ਘਰ ਦੇ ਕਬੂਤਰ ਉਹ ਕੋਨੇ ਵਾਲੀ ਪੱਠੀ ਫਿਰੋਜ਼ਪੁਰੀ ਉਹਦੀ ਹੈ, ਇਹ ਵਾਲੀ ਉਸਦੇ ਘਰ ਦੀ, ਇਹ ਵਾਲੀ ਪੱਠੀ ਬਾਂਕੀ ਦੀ। ਅੱਛਾ ਇਸ ਦੀ ਅੱਖ ਤਾਂ ਚੋਬਨ ਹੋਈ ਹੈ। ਹਾਂ ਇਹ ਮਾਦੀ ਇਹ ਪੱਠੀ ਉਹ ਵੀ ਉਸੇ ਦੇ ਘਰ ਦੀ, ਇਸ ਕਬੂਤਰ ਨਾਲ ਲਾਈ ਹੈ। ਇਹ ਇਲਾਕੇ ਨੇ ਸਾਡੇ ਜਨਾਬ ਕਿੰਗ ਇਲਾਕੇ ਮਾਸ਼ਾਅੱਲਾ। ਇਹ ਵੀ ਅਲੀ ਅਲੀ ਹੈ ਜਨਾਬ, ਇਹ ਬਾਂਕੇ ਦੀ ਪੱਠੀ, ਪੱਠਾ ਹੈਗਾ, ਪੱਠਾ ਬਣੇਗਾ ਇਹ ਪੱਠਾ, ਠੀਕ ਹੈ। ਇਹ ਵੇਖੋ ਮਾਸ਼ਾਅੱਲਾ ਕਿੱਥੇ ਕੀ ਬਿਰਗੀ ਉਹ ਠੀਕ ਹੈ। ਤਾਂ ਕਹਿੰਦਾ ਪਾਣੀ ਪੀਣਾ ਨੇ ਬੱਚੇ ਥੋਟਿਆ, ਦਾਣਾ ਕੋਈ ਨਹੀਂ ਰੱਖਿਆ ਦੁਬਾਰਾ, ਬਾਰਿਸ਼ ਲੱਗੀ ਸੁਬਾਹ ਦੀ। ਦੂਜਾ ਇਹ ਉਦੋਂ ਕਬੂਤਰ ਤੂੰ ਕੱਢ ਲਿਆ ਵਾ, ਉਸ ਬੰਦਾ ਪਿੱਟਦਾ ਸੀ ਇਸ ਕਬੂਤਰ ਪਿੱਛੇ। ਵੀਰ ਜੀ ਇੱਕ ਜਗ੍ਹਾ 'ਤੇ ਗਏ ਅਸੀਂ, ਕਬੂਤਰਾਂ ਦਾ ਸੌਦਾ ਹੋਇਆ, ਬਾਅਦ 'ਚੋਂ ਅਸਾਂ ਉਹਦੇ ਖਾਨੇ 'ਚੋਂ ਇਹ ਕਬੂਤਰ ਕੱਢਿਆ, 55,000 ਦੇ ਕਬੂਤਰ ਅਸਾਂ ਛੋੜ ਦਿੱਤੇ। ਅਸਾਂ ਕਿਹਾ ਮਾਦੀ ਦੇਣੀ ਆ ਅਤੇ ਖੰਡਾ ਵਾ, 3,000 ਰੁਪਏ ਦੀ ਅਸਾਂ ਮਾਦੀ ਖਰੀਦੀ। ਪਰ ਕਿਆ ਬਾਤ ਹੈ ਸੇਬਿਆਂ ਦੀ ਚੁੱਕਾਂ ਦਾ, ਇਹ ਵੇਖੋ ਮਾਸ਼ਾਅੱਲਾ ਸੇਬਿਆਂ ਦੀ ਨਜ਼ਰ ਮਾਰੋ। ਇਸ ਮੈਂ ਇਹਦਾ ਪੱਠਾ ਗੋਲਡਨ ਉੱਧਰ ਸੁੱਟਿਆ ਸੀ, ਇਸ ਦਾ ਇੱਕ ਡਬਲ ਕਾਲੀਆਂ ਕੜੀਆਂ ਵਾਲਾ ਕਬੂਤਰ ਸੀ, ਉਹ ਕਿੱਥੇ ਆ? ਫਰੀਕ ਬਾਸ਼ਲਾਂ ਵਾਲਾ ਜਿਹਦੀ ਮਾਦੀ ਦਰ ਦੇ ਛੱਡੀ ਸੀ, ਅਤੇ ਉਹ ਮੁੜੇ ਲੈ ਕੇ ਸੰਨੇ ਡਿੰਗਿਆਂ ਵਾਲੇ, ਜਦੋਂ ਮੈਨੂੰ ਫੋਨ ਕੀਤਾ ਸੀ। ਇਹ ਕਬੂਤਰ ਇਹ ਨਹੀਂ ਬੋਲ, ਉਹ ਦੂਜਾ। ਇਹ ਵੇਖੋ ਜਨਾਬ ਵੀਰ ਜੀ, ਚੀਜ਼ਾਂ ਬਣਾਉਣ ਬਹੁਤ ਮੁਸ਼ਕਲ ਹਨ, ਬਹੁਤ ਮੁਸ਼ਕਲ ਹਨ, ਠੀਕ ਹੈ। ਇਹ ਤੋਹਫਾ ਆਇਆ ਜਨਾਬ ਫਸੀਰ ਭਾਈ ਨੇ, ਜੇਲਮ ਮੈਂ ਛੱਤ ਚੁੱਕੀ ਸੀ, ਜੇਲਮ ਤੋਂ ਬਾਹਰ ਬਾਹਰ ਕਰਕੇ 9 ਗ੍ਰਾਂ ਵਾਲੀ ਸਾਈਡ ਤੋਂ ਉਹਨਾਂ ਨੇ ਤੋਹਫਾ ਦਿੱਤਾ ਸੀ। ਇਹ ਪੱਠੀ ਹੈ ਉਹਨਾਂ ਦੀ, ਇਹ ਵੇਖੋ ਮਾਸ਼ਾਅੱਲਾ। ਅਤੇ ਇਹ ਕਬੂਤਰ ਹੁਣ ਇਹਦਾ ਰਿਜ਼ਲਟ ਲਵਾਂਗੇ, ਰਿਜ਼ਲਟ ਲੈ ਕੇ ਬੱਚੇ ਕਿਸੇ ਯਾਰ ਦੋਸਤ ਨੂੰ ਆਪਣੇ ਨੂੰ ਪਹਿਲੇ ਦੇ ਕੇ ਚੈੱਕ ਕਰਕੇ ਫਿਰ ਕਹਾਂਗੇ ਭਾਈ ਜੀ ਇਹ ਰਿਜ਼ਲਟ ਗਰੰਟੀ ਡਾਲਾ ਬੱਚਾ। ਉਂਜ ਨਹੀਂ ਪੈਸੇ ਉਸਤਾਦ ਵਲੀਦੀ ਵਾਲਾ ਵੀ ਕਬੂਤਰ ਕਮਾਲ ਹੈ, ਜੋੜਾ ਇੱਕ ਲਾਇਆ ਵੀ ਇਹਨੂੰ ਥੱਲੇ, ਇਹਦੇ ਨਾਲ ਕਿਹੜੀ ਮਾਦੀ ਲਾਈ ਹੈ ਜੀ? ਨਾ ਕੜੀਆਂ ਆਪਾਂ ਨੰਬਰਾਂ ਨੂੰ ਯਾਦ ਰਵੇ, ਕਿਸੇ ਨੂੰ ਬੰਦਾ ਦਿਆ ਯਾਦ ਹੋਵੇ ਕਿ ਫਲਾਣੀ ਫਲਾਣੀ ਕੜੀ। ਉਹਨਾਂ ਵਿੱਚ ਦੇਖੋ ਵੀਰ ਜੀ, ਇਸ ਕੋਈ ਭਾਈ ਇਹ ਨਾ ਕਹੇ ਇਹ ਛੋਟਾ ਜਿਹਾ ਖਾਣਾ ਰੱਖਿਆ ਅਲੱਗ, ਕਿਉਂਕਿ ਮੈਂ ਅੱਜ ਵੜੇ ਜਦੋਂ ਦੇ ਬਣਾਏ ਆ ਖਾਣੇ, ਬੱਚੇ ਜਵਾਨ ਹੋ ਗਏ, ਮੈਂ ਅੰਦਰ ਕਦੇ ਨਹੀਂ ਵੜਿਆ, ਬਾਹਰੋਂ ਬਾਹਰ ਦਾਣਾ ਪਾਉਣਾ ਅਸੀਂ ਬਾਹਰ ਹੋ ਜਾਣਾ, ਠੀਕ ਹੈ। ਕਿਉਂਕਿ ਅਸੀਂ ਦਿਹਾੜੀ ਪਾਈ ਕਈਆਂ ਖੁੱਡਿਆਂ 'ਚ ਫਿਰਦੇ ਹਾਂ, ਆਪਣੇ ਪਰਿੰਦਿਆਂ ਵਿੱਚ ਫਿਰਦੇ ਰਹਿੰਦੇ ਹਾਂ, ਕੁਛ ਉਹ ਇਹ ਜੇ ਅਲੀ ਦੇ ਸਲੇਟੇ ਜਨਾਬ ਜਿਹਦੇ ਮੈਂ 5,000 ਰੁਪਏ ਗਏ ਲੈਣ। ਸਰ ਜੀ 40,000 ਰੁਪਈਆ ਮੇਰੇ ਕੋਲ ਕਮੈਂਟਸ ਆਏ, 40,000 ਰੁਪਈਆ ਅਗਲੇ ਇੱਕ ਬੰਦੇ ਨੇ ਕਿਹਾ ਮੈਨੂੰ ਲੈ ਦਿਓ। ਇਹ ਉਹਦੇ ਮੋਤੀਆਂ ਜਿੱਦਾਂ ਹੁਣ ਭਾਈ ਹਰਾਂ ਦਿੱਤੇ ਨੇ ਬੱਚੇ, ਬੱਚਾ ਦਿੱਤਾ ਮੋਤੀਆਂ ਵਾਲਾ, ਇਹ ਉਹਦਾ ਪੱਠੇ ਭਰਾ ਹੈ। ਇਹ ਵੇਖੋ ਮਾਸ਼ਾਅੱਲਾ ਉਹ ਭੈਣ, ਉਹ ਦੂਜੀ ਬੱਚੀ ਦੇ ਸਲੇਟੀ ਪੱਠੀ ਦੀ ਅੱਖ ਠੀਕ ਹੋਈ ਹੈ, ਉਹ ਬਿਹਤਰ ਨੀਲੀਆਂ ਅੱਖਾਂ 'ਚ ਨੇ, ਨੀਲੀਆਂ ਅੱਖਾਂ ਦੇ 'ਚ। ਇਹ ਵੇਖੋ ਮਾਸ਼ਾਅੱਲਾ ਇਹ ਸੋਹਣਾ ਕਬੂਤਰ, ਕਦੀ ਅਜੇ ਵੀ ਛੱਤ ਦੇਣ ਅਸੀਂ ਜਾ ਕੇ ਫਿਰ ਇਹਨਾਂ ਨੂੰ ਚੌਥੇ ਦਿਹਾੜਾ ਪੱਲਾ ਮਾਰ ਦਈਏ। ਇਹ ਵੇਖੋ ਅਜੇ ਵੀ ਮੋਹਰਾਂ ਲੱਗੀਆਂ ਨਦੀਆਂ, ਠੀਕ ਹੈ। ਇਹ ਕਬੂਤਰ ਇਹ ਗੋਲਡਨ ਕਬੂਤਰ ਦੇਣਾ ਇੰਨਾ ਜੀ ਕੋਈ ਨਹੀਂ ਭਾਈ, ਕਿਸੇ ਰੁਪਈਆ ਹੀ ਨਹੀਂ ਭਰਨਾ, ਉਹ ਉਸਤਾਦ ਤੋਂ ਅੱਗੇ ਕੋਈ ਨਾ ਕੁਛ ਹੈ ਉਹਨੂੰ ਦਿਆਂਗੇ ਸੀਜ਼ਨ 'ਤੇ ਜਾ ਕੇ ਵਾਪਸ ਆ ਦਿਆਗਾ। ਇਹ ਵੇਖੋ ਮਾਸ਼ਾਅੱਲਾ ਇਹ ਨੇ ਜੀ ਜਨਾਬ ਬੱਚੇ, ਇੱਕ ਇਹ ਭਰਾ ਹੈ, ਇੱਕ ਇਹ ਬੱਚਾ ਭਰਾ ਹੈ, ਠੀਕ ਹੈ। ਅੱਛਾ ਇਹ ਜੋੜਾ ਸੀ ਜਨਾਬ ਇਹਦੀ ਮਾਦੀ ਅੰਦਰ ਅੰਡਿਆਂ 'ਤੇ ਬੈਠੀ, ਉਹ ਲੈ ਆ ਇੱਕ ਮਿੰਟ ਕਬੂਤਰ ਦੁਕਾਨਾਂ ਮੈਂ ਤੁਹਾਨੂੰ ਨਾ, ਇਹ ਜੋੜਾ ਮੈਂ ਕਿਹਾ ਸੀ ਕਿ ਨਵਾਂ ਲਾਇਆ ਸੀ, ਬਹੁਤ ਹਾਈ ਕੁਆਲਿਟੀ ਦਾ ਕਬੂਤਰ ਹੈ। ਅਤੇ ਇਹ ਵੇਖੋ
ਮੈਂ ਅਗਲੇ ਦਿਨ ਵੀ ਲਾਏ ਸਨ ਸਾਕਾ ਭਾਈ ਕੋਲ ਜੋੜੇ ਆਏ ਸਨ ਇਹ ਦਿੱਤੇ ਆ ਵੀ ਮੈਂ ਅਤੇ ਜਿਸ ਘਰ ਤੋਂ ਆਏ ਅਸੀਂ ਬੜਾ ਅੱਛਾ ਰਿਜ਼ਲਟ ਸੀ ਇਹ ਕਬੂਤਰ ਹੈ ਮਿੱਸਾ ਗੋਲਡਨ ਇਹਦੇ ਨਾਲ ਮਾਦੀ ਹੈ ਜਿਹੜੀ ਉਹ ਵੀ ਵਰਿਆਮ ਮਾਦੀ ਹੈ ਠੀਕ ਹੈ ਜੀ ਵੀਡੀਓ ਕਾਫੀ ਲੰਮੀ ਹੋ ਗਈ ਹੈ ਭਰਾਵਾਂ ਨੂੰ ਸ਼ੌਕ ਚਲੋ ਮੈਂ ਕਰਾ ਹੋੜੇ ਪਰਦੇਸੀ ਭਾਈ ਨੂੰ ਸ਼ੌਕ ਕਰਨਾ ਹੁੰਦਾ ਨੇ ਕਿ ਇਹ ਮਾਦੀ ਹੈ ਨਾਲ ਲੱਗੀ ਬਾਈ ਇਹ ਨਜ਼ਰ ਮਾਰੋ ਇਹ ਮਾਦੀ ਵੀ ਦੇਖੋ ਠੀਕ ਹੈ ਜੀ ਅਗਰ ਇਸ ਜੋੜੇ ਦਾ ਕਿਸੇ ਦਾ ਇਰਾਦਾ ਹੋਇਆ ਚਲੋ ਮੈਂ ਅੰਡੇ ਫਿਰ ਫੇਰ ਲਵਾਂਗਾ 10,000 ਦਾ ਜੋੜਾ ਮਿਲੇਗਾ ਜੇ ਵੀਰ ਜੀ ਇਹਦਾ ਜਿਸ ਦਾ ਇਰਾਦਾ ਹੋਇਆ ਮੈਨੂੰ ਦੱਸ ਲਵੇ ਇਜਾਜ਼ਤ ਦਿਓ ਅੱਲਾਹ ਹਾਫਿਜ਼।